वाहेगुरु जी का खालसा वाहेगुरु जी फतेह। स्वागत है ताडे अपने चैनल पी एस जमशेरिया ते। आस करते हैं सारे चढ़ती कला च होवोंगे ते आपां भी चढ़ती कला च आ जी। अज हो गई जी 20 तरीक ते आपां रवाना हो रहे हैं हेमकुंड साहब नूं। अपना घोड़ा तैयार वर तैयार आ, सुखबीर सिंह उत्ते सजा बैठा आ ते आपां भी नाल बैठांगे ते जा रहे हैं। हाँ जी सिंह साहब वाहेगुरु जी का खालसा फतेह जी। हाँ जी हाँ जी, लो जी आप रवानगी हेमकुंड साहब दिखाने तुम रास्ते दे नज़ारे आनंद संगत उत्साह तो आप नगर कीर्तन के नाल उपर जाना है। अंबाला कैंट पहुंचे थे तो सवेर का बैग पिट्ठू लाया सी ते आ हुण लिया आपां बंद। भाजी उन्हां ने हैल्प बहुत की अपनी नाल हो के बनाया अपने बैग ते ठीक है। भाजी आपां मिलदे अगे नूं पहुंच के। वाहिगुरु जी फतेह। ओके भाजी रुके हां चचरौली जमुना नगर पंजाबी रसोई है जी फूड पार्क आ। इतने आप प्रशादा पानी छकेंगे जो नाल लैके आए हैं। दो प्रशाद है अपने को कुछ होर ठंडा तत्ता पीने तो उस तो बाद आप अगे चलते हैं। तो आप घर तो आ गए ढाई सौ प्लस किलोमीटर आप आ गए घर तो। रोड बहुत वधिया आ जिहड़े ज़्यादातर यात्री आ हेमकुंड साहब जाने वाले वह सीधा ऋषिकेश नूं जांदे आ और भी बार पौंटा साहब जाते पर आपां प्लैन बनाया कि पहला पौंटा साहब जा के उत्थे अगे वधिया जाए ता कि आउंदी वार थकावट होई हुंदी आ उहदे करके प्रॉब्लम हुंदी आ कि आपां सीधा घर नूं दौड़ी जाके घर पहुँच जाइए ते आपां छक लईए प्रशादा पानी ते फिर आपां चल जाईए अगे नूं। जिथे आप भाजी होना के रेस्टोरेंट के मूहरे बैठे से पार्टी हॉल आ ते आप पानी लैन आए अंदर तो देखो जो ना रब दे नाल प्यार होवे रब आप बंदा नूं मिलाउंदा इह च कोई शक नहीं है। अज ना प्रताख ही वरते आ भाजी हुणी हरेक साल आप तो चलो नहीं जा हुंदा जदों तक अपनी सेवा हेमकुंड साहब भेजदे आ ते कहिंदे दो साल पिछले कोई गया नहीं ऐतकी मैं सोचदा सी कोई भी बंदा मिले तो आप उत्थे सेवा भेजनी आ ते आ वीर नाल मिलाउंदे आ भाजी हुणा को आ के पानी जो मंगिया तो मैंने कहते कितने चले हाँ पौंटा साहब आप दसिया कि हेमकुंड साहब चले हाँ तो ना ही उन्होंने सेवा कर ली भाजी उन्होंने कि मेरी सेवा हेमकुंड साहब लेके जाइए उसे गोलक जरूर पाइयो। भाजी की नाम की अपना? अनिल शर्मा जी। क्या बात है भाजी इन्ना प्यार सच्ची तुम चाहते सी ना कोई आवे उन्होंने ही खाने महाराज जी। ये तो है जी देखो दस जिदा तेरे को फल लगे हाँ इधर ही कह रहे समझ उसे पा देना जी सुखबीर सिंह फतेह। तो आ सेवा भाजी उन्होंने आप हेमकुंड साहब पावे जी। देखो प्यार जिहड़े लोग हिंदू मुस्लिम सिख का ना इशू बनाउंदे आ उह सोच के देखियो हुण भाई दा नाम तुसीं सुणिया आ हिंदू फैमिली बलॉक करदे आ ते प्यार रब तां इक आ इह समझणा पैणा सानूं सब तों पहलां। गॉड इज़ वन आपां कहिंदे आ पर मानदे नहीं। भाअ जी बहुत बहुत धन्नवाद जी तुहाडा।
ਦਾ ਪੁਆਟਾ ਸਾਹਿਬ ਅਤੇ ਮੇਨ ਐਂਟਰੀ ਆ। ਆਪਾਂ ਜਾ ਰਹੇ ਅੰਦਰ, ਕਰਦੇ ਦਰਸ਼ਨ ਮਿਲੇ, ਨਾਲੇ ਆਪ ਜੀ ਵੀ ਕਰੋ, ਗੁਰਦੁਆਰਾ ਸਾਹਿਬ ਦਰਸ਼ਨ ਮਿਲੇ। ਆਪਾਂ ਪਹਿਲਾਂ ਕਰਾ ਦਈਏ ਜੋੜੇ ਜਮ੍ਹਾਂ, ਕਹਿੰਦਾ ਜੋੜੇ ਜਮ੍ਹਾਂ ਕਰਾ ਦਈਏ ਪਹਿਲਾਂ, ਅਤੇ ਉਹ ਗੱਠੀ ਘਰ ਵੀ ਉੱਥੇ ਹੈਗਾ ਆ। ਲਓ ਜੀ, ਗੱਠੀ ਘਰ ਅਤੇ ਜੋੜਾ ਘਰ ਇੱਕੋ ਜਗ੍ਹਾ ਆ, ਅਤੇ ਆਪਾਂ ਉੱਥੇ ਆਪਣੇ ਜੋੜੇ ਅਤੇ ਗੱਠੀ ਆਪਣੇ ਕੋਲ ਬੈਗ ਜਿਹੜਾ ਉੱਥੇ ਜਮ੍ਹਾਂ ਕਰਾਉਂਦੇ ਹਾਂ। ਉਸ ਤੋਂ ਬਾਅਦ ਚੱਲਦੇ ਆਪਾਂ ਮਹਾਰਾਜ ਦਰਸ਼ਨ, ਜੋ ਕਿ ਆਪਣਾ ਸਮਾਨ ਜਮ੍ਹਾਂ ਹੋ ਗਿਆ ਆ। ਆਪਾਂ ਚੱਲਦੇ ਹਾਂ ਮਹਾਰਾਜ ਦਰਸ਼ਨਾਂ ਨੂੰ ਹੁਣ, ਅਤੇ ਨਾਲੇ ਤੁਸੀਂ ਵੀ ਕਦੋਂ ਦਰਸ਼ਨ ਕਰਾ ਲਈਏ ਦੇਖ ਜੀ, ਫਿਰ ਚੱਲਦੇ ਹਾਂ ਅੰਦਰ ਨੂੰ। ਇੱਥੇ ਮਹਾਰਾਜ ਨਾਹਨ ਦਾ ਰਾਜਾ ਜਿਹੜਾ ਮੇਜ਼ਨੀ ਪ੍ਰਕਾਸ਼ ਹੋਇਆ ਉਸ ਟਾਈਮ ਦਾ, ਉਹਦੀ ਬੇਨਤੀ 'ਤੇ ਸਤਿਗੁਰੂ ਜੀ ਇੱਥੇ ਪਾਉਂਟਾ ਸਾਹਿਬ ਆਏ ਸੀ ਉਹਦੀ ਰਿਆਸਤ ਨੂੰ ਛਡਾਉਣ ਲਈ। ਅਤੇ ਉਸ ਤੋਂ ਬਾਅਦ ਮਹਾਰਾਜ ਨੇ ਇੱਥੇ ਰਹਿ ਕੇ ਬਹੁਤ ਭਗਤੀ ਕੀਤੀ ਆ, ਅਤੇ ਬਹੁਤ ਸਾਰੀ ਬਾਣੀ ਜਾਪ ਸਾਹਿਬ, ਚਿੱਤਰ ਨਾਟਕ, ਅਕਾਲ ਉਸਤਤ ਵਗੈਰਾ ਇੱਥੇ ਰਹਿ ਕੇ ਜਿਹੜੀ ਰਚੀ ਗਈ ਆ। ਅਤੇ ਇੱਥੋਂ ਹੀ ਮਹਾਰਾਜ ਨੇ ਸਿੰਘ ਜਿਹੜੇ ਕਾਸ਼ੀ ਭੇਜੇ ਸੀਗੇ, ਜਿਨ੍ਹਾਂ ਨੂੰ ਹੋਰ ਵਿੱਦਿਆ ਜਿਹੜੀ ਦੁਨਿਆਵੀ ਵਿੱਦਿਆ, ਉੱਚ ਕੋਟੀ ਦੀ ਵਿੱਦਿਆ ਪੜ੍ਹਾਉਣ ਲਈ ਮਹਾਰਾਜ ਨੇ, ਤਾਂ ਕਿ ਸਿੱਖ ਪੂਰੇ ਪ੍ਰਪੱਖ ਹੋ ਸਕਣ। ਇਹ ਆ ਜੀ ਕਵੀ ਦਰਬਾਰ ਅਸਥਾਨ ਪਾਉਂਟਾ ਸਾਹਿਬ ਦਾ। ਇੱਥੇ ਮਹਾਰਾਜ ਜੀ ਆਪ ਬਹਿ ਕੇ ਕਵੀਆਂ ਕੋਲੋਂ ਕਵਿਤਾਵਾਂ ਸੁਣਦੇ ਹੁੰਦੇ ਸੀਗੇ। ਸੰਗਤ ਜੀ, ਆਪਾਂ ਹੁਣ ਦਰਸ਼ਨ ਕਰ ਲਏ ਦਰਬਾਰ ਸਾਹਿਬ ਦੇ। ਉਸ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਆ ਜਿੱਥੇ ਮਹਾਰਾਜ ਜੀ ਦਾ ਕਵੀ ਦਰਬਾਰ ਲੱਗਦਾ ਸੀ ਕਦੇ। ਅੱਜ ਵੀ ਹਰੇਕ ਪੂਰਨਮਾਸੀ 'ਤੇ ਇੱਦਾਂ ਹੀ ਕਵੀ ਦਰਬਾਰ ਸਜਦੇ ਆ ਹਰੇਕ ਮਹੀਨੇ। ਜਮੁਨਾ ਉਸ ਟਾਈਮ ਵੀ ਇੱਦਾਂ ਵਗਦੀ ਸੀ ਜਿੱਦਾਂ ਅੱਜ ਵਗਦੀ ਆ। ਜਦੋਂ ਕਵੀ ਦਰਬਾਰ ਲੱਗਦਾ ਸੀ ਤਾਂ ਜਮੁਨਾ ਦਾ ਜਿਹੜਾ ਪਾਣੀ ਦਾ ਸ਼ੋਰ ਸ਼ਰਾਬਾ ਬਹੁਤ ਹੁੰਦਾ ਸੀਗਾ, ਅਤੇ ਕਵੀਆਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਇੱਥੇ ਜਮੁਨਾ ਦੇ ਕਿਨਾਰੇ ਬੈਠ ਕੇ ਸਾਡੇ ਕੋਲੋਂ
ਕਵਿਤਾਵਾਂ ਸੁਣਦੇ ਹੋ, ਕਵੀ ਦਰਬਾਰ ਲਵਾਉਂਦੇ ਹੋ, ਪਰ ਇਹ ਜਮਨਾ ਦਾ ਜੋ ਰੌਲਾ ਹੈ ਇਹ ਸਾਨੂੰ ਜਿਹੜਾ ਚੈਨ ਨਹੀਂ ਲੈਣ ਦਿੰਦਾ, ਸਾਨੂੰ ਆਨੰਦ ਨਹੀਂ ਆਉਂਦਾ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਮਨਾ ਕੰਢੇ ਜਾ ਕੇ ਉਸ ਨੂੰ ਹੁਕਮ ਕੀਤਾ। ਇਹ ਜੋ ਪੁਲ ਤੁਸੀਂ ਸਾਹਮਣੇ ਦੇਖ ਰਹੇ ਹੋ, ਇਸ ਤੋਂ ਪਿੱਛੇ ਅਤੇ ਦੂਜੇ ਪਾਸੇ ਇੱਕ ਇੱਧਰ ਜਿਹੜਾ ਬੰਨ੍ਹ ਲੱਗਿਆ ਹੋਇਆ ਡੈਮ ਹੈ ਨਾ, ਇਸ ਤੋਂ ਅੱਗੇ ਬਿਲਕੁਲ ਉਸੇ ਤਰ੍ਹਾਂ ਸ਼ੋਰ ਸ਼ਰਾਬਾ ਆ ਜਮਨਾ ਦੇ ਪਾਣੀ ਦਾ, ਜਿੱਦਾਂ ਤੁਸੀਂ ਸੁਣਿਆ ਪਾਣੀ ਦੇ ਚਰਨਾ ਹੱਟ ਹੁੰਦੀ ਆ, ਪਰ ਇਸ ਜਗ੍ਹਾ ਗੁਰੂ ਘਰ ਦੀ ਜਿੰਨੀ ਹੱਦ ਆ ਉਹਦੇ ਵਿੱਚ ਕਿਤੇ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੈ। ਪਾਣੀ ਬਿਲਕੁਲ ਅੱਜ ਵੀ ਜਮਨਾ ਉਸੇ ਤਰ੍ਹਾਂ ਸ਼ਾਂਤ ਹੋ ਕੇ ਲੰਘਦੀ ਆ, ਤੁਸੀਂ ਦੇਖ ਸਕਦੇ ਹੋ ਬੜੇ ਆਰਾਮ ਨਾਲ ਪਾਣੀ ਚੱਲ ਰਿਹਾ ਹੈ ਜੀ। ਦਰਸ਼ਨ ਮੇਲੇ ਕਰਦੇ ਕਰਦੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਦਸਤਾਰ ਅਸਥਾਨ। ਇਸ ਜਗ੍ਹਾ 'ਤੇ ਮਹਾਰਾਜ ਨੇ ਵਿਰਾਜਮਾਨ ਹੋ ਕੇ ਕੁਦਰਤ ਦੇ ਨਜ਼ਾਰੇ ਲਏ ਆ, ਸੀਸ 'ਤੇ ਦਸਤਾਰ ਸਜਾਇਆ ਕਰਦੇ ਸੀ, ਅਤੇ ਨਾਲ ਹੀ ਜਿਹੜੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਸੀ ਉਹਨਾਂ ਨੂੰ ਇਨਾਮ ਵੰਡਦੇ ਸੀਗੇ। ਭੰਗਾਣੀ ਸਾਹਿਬ ਦੇ ਯੁੱਧ ਜਿੱਤਣ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਆਪਣੇ ਕੇਸਾਂ 'ਚ ਕੰਘਾ ਕਰ ਰਹੇ ਸੀ, ਤਾਂ ਪੀਰ ਬੁੱਧੂ ਸ਼ਾਹ ਜੀ ਸਢੌਰੇ ਵਾਲੇ, ਜਿਨ੍ਹਾਂ ਦੇ ਆਪਣੇ ਦੋ ਪੁੱਤਰ ਅਤੇ ਭਰਾ ਅਤੇ ਮੁਰੀਦ ਭੰਗਾਣੀ ਸਾਹਿਬ ਦੇ ਯੁੱਧ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਸੀ, ਗੁਰੂ ਜੀ ਤੋਂ ਵਾਪਸ ਜਾਣ ਦੀ ਆਗਿਆ ਲੈਣ ਆਏ, ਤਾਂ ਗੁਰੂ ਜੀ ਨੇ ਕਿਹਾ, ਪੀਰ ਜੀ ਅਸੀਂ ਆਪ ਜੀ ਦੀ ਸੇਵਾ ਤੋਂ ਬਹੁਤ ਪ੍ਰਸੰਨ ਹਾਂ, ਜੋ ਮੰਗਣਾ ਹੈ ਮੰਗੋ। ਤਾਂ ਵੀਰ ਜੀ ਨੇ ਕਿਹਾ ਸੀ, ਟੁੱਠੇ ਹੋ ਪ੍ਰਸੰਨ ਹੋ ਤਾਂ ਸਤਿਗੁਰੂ ਕੇਸਾਂ ਵਿੱਚ ਗੰਗਾ ਜੋ ਆਪ ਜੀ ਕਰ ਰਹੇ ਹੋ ਕੇਸਾਂ ਸਮੇਤ ਮੈਨੂੰ ਬਖਸ਼ ਦਿਓ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੀ ਅੱਧੀ ਦਸਤਾਰ ਅਤੇ ਕੇਸਾਂ ਸਮੇਤ ਗੰਗਾ ਇਸੇ ਜਗ੍ਹਾ 'ਤੇ ਅਤੇ ਸਰੂਪਾ ਉਹ ਭੇਟ ਕੀਤਾ ਸੀ ਪੀਰ ਬੁੱਧੂ ਸ਼ਾਹ ਜੀ ਨੂੰ। ਉਹ ਇਹ ਜਗ੍ਹਾ ਆ ਜੀ ਗੁਰਦੁਆਰਾ ਦਸਤਾਰ ਅਸਥਾਨ। ਦਸਤਾਰ ਅਸਥਾਨ ਤੋਂ ਬਾਹਰ ਆਉਂਦੇ ਹੀ ਸ਼ੀਸ਼ ਮਹਿਲ ਹੈ ਜੀ। ਲਓ ਸੰਗਤ ਜੀ, ਆਪਾਂ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ, ਅਤੇ ਆਪਣਾ ਰੂਟ ਅੱਗੇ ਦਾ ਹੁਣ ਆਪਾਂ ਜਾ ਰਹੇ ਰਿਸ਼ੀਕੇਸ਼। ਇੱਥੋਂ ਹੈਗਾ ਰਿਸ਼ੀਕੇਸ਼ ਹੈਗਾ ਇੱਥੋਂ 92 ਕਿਲੋਮੀਟਰ। ਕਿੱਦਾਂ ਜੀ, ਕੀ ਹਾਲ ਚਾਲ ਆ? ਅਸੀਂ ਪਹੁੰਚ ਗਏ ਸਵੇਰ ਦੇ ਚੱਲੇ ਹੋਏ ਦੇਹਰਾਦੂਨ, ਅਤੇ ਗਰਮੀ ਵੀ ਕਹਿਰ ਦੀ ਆ। ਆਪਾਂ ਦੇਹਰਾਦੂਨ ਰੁਕੇ ਸੀਗੇ, ਸਵੇਰ ਦੇ ਜਿੰਨੇ ਬੰਦੇ ਦੇਖਦੇ ਆ, ਕੋਈ ਵੀ ਮੇਰਾ ਵੀਰ ਭੈਣ ਦੇਖਦਾ ਆ ਫੋਨ 'ਤੇ ਵੀਡੀਓ ਬਣਾ ਰਹੇ, ਪੁੱਛਦੇ ਆ ਕਿਹੜਾ ਚੈਨਲ ਆ, ਕਿੱਥੇ ਜਾ ਰਹੇ ਹਾਂ। ਤਾਂ ਆਪਾਂ ਆ ਦੁਕਾਨ ਮਿਲੀ ਆ ਜੀ ਦੀ ਬਾਈਕ ਸ਼ੋਪ, ਅਤੇ ਆਪਾਂ ਇੱਥੇ ਰੁਕ ਕੇ ਰੇਡੀਅਮ ਨਾਲ ਆਪਣੀ ਬਾਈਕ 'ਤੇ ਵੀ ਅਤੇ ਫੋਨ ਦੇ ਪਿੱਛੇ ਵੀ ਲਿਖਵਾਉਣ ਲੱਗੇ ਹਾਂ ਆਪਣੇ ਚੈਨਲ ਦਾ ਨਾਮ PS ਜਮਸ਼ੇਰੀਆ ਔਨ ਯੂਟਿਊਬ ਜਾਂ ਯੂਟਿਊਬ ਚੈਨਲ। ਬਾਈ ਸਤਵੀਰ ਹੁਣੀ ਕੰਪਿਊਟਰ 'ਤੇ ਲਿਖਵਾ ਰਹੇ ਆ। ਕਿੱਦਾਂ ਵੀਰ ਜੀ, ਕੀ ਹਾਲ ਚਾਲ ਹੋ ਗਿਆ ਜੀ? ਕੀ ਨਾਮ ਆਪਣਾ? ਅਰਮਾਨ ਜੀ ਲਿਖ ਰਹੇ ਆ, ਅਤੇ ਬਾਈਕ ਲਈ ਵੀ ਅਤੇ ਫੋਨ ਲਈ ਵੀ PS ਜਮਸ਼ੇਰੀਆ ਆਪਣੇ ਚੈਨਲ ਦਾ ਨਾਮ ਆਪਾਂ ਮੈਨਸ਼ਨ ਕਰ ਦੇਣਾ ਜੀ। ਅਤੇ ਆਪਾਂ ਨੂੰ ਘੱਟੋ ਘੱਟ ਦੱਸਣ ਦੀ ਲੋੜ ਨਹੀਂ ਪਊਗੀ ਕੀ ਨਾਮ ਆ, ਹਰੇਕ ਬੰਦਾ ਪੜ੍ਹ ਸਕਦਾ ਆ। ਚਲੋ ਆਹ ਲਿਖਵਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਲੱਗਦਾ ਆ, ਅਤੇ ਮਿਲਦੇ ਆਪਾਂ। ਲਓ ਜੀ, ਜਿਹੜਾ ਫੋਨ ਜਿੰਨਾ ਵੀਡੀਓ ਬਣ ਰਹੀ ਆ ਉਹਦੇ ਪਿੱਛੇ ਤਾਂ ਇੱਦਾਂ ਲੱਗ ਗਿਆ ਆਪਣਾ ਮਾਰਕ ਆ, ਅਤੇ ਆਹ ਮੋਟਰਸਾਈਕਲ 'ਤੇ ਵੀ ਲੱਗ ਗਿਆ PS ਜਮਸ਼ੇਰੀਆ ਯੂਟਿਊਬ, ਇਸ ਤੋਂ ਅੱਗੇ ਲੱਗਣਾ ਚੈਨਲ, ਅਤੇ ਹੁਣ ਆਪਾਂ ਦੱਸਾਂ ਨਹੀਂ ਪਊਗਾ ਕਿਸੇ ਨੂੰ। ਆਪਾਂ ਪਰ ਗੁਰੂ ਘਰ ਰੁਕਣਾ ਨਹੀਂ, ਇੱਥੇ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਦਾ ਆਪਾਂ ਰੁਕਣਾ ਨੀਗਾ,
ਆਪਾਂ ਸਿੱਧਾ ਅੱਜ ਦੇਖਦੇ ਹਾਂ ਜਿੰਨਾ ਜ਼ਿਆਦਾ ਪੈਣਾ ਆਪਣੇ ਕੋਲ ਤੈਅ ਹੋ ਗਿਆ ਆਪਾਂ ਚੱਲਾਂਗੇ। ਇਸ ਤੋਂ ਬਾਅਦ ਆਪਣਾ ਅਗਲਾ ਟਾਰਗੇਟ ਹੈ ਸ਼੍ਰੀਨਗਰ। ਇਹ ਸ਼੍ਰੀਨਗਰ ਜੰਮੂ ਕਸ਼ਮੀਰ ਵਾਲਾ ਸ਼੍ਰੀਨਗਰ ਨੇਗਾ, ਇੱਕ ਸ਼੍ਰੀਨਗਰ ਉੱਤਰਾਖੰਡ ਦੇ ਵਿੱਚ ਪੈਂਦਾ ਆ ਅਤੇ ਆਪਾਂ ਉੱਥੇ ਪਹੁੰਚ ਨੂੰ ਤੁਸੀਂ ਕਰਦੇ ਹਾਂ। ਰਿਸ਼ੀਕੇਸ਼ ਤੋਂ ਅੱਗੇ ਆਪਾਂ ਆ ਚੁੱਕੇ ਹਾਂ ਅਤੇ ਹਵਾ ਬਹੁਤ ਤੇਜ਼ ਚੱਲਦੀ ਪਈ ਆ। ਇੱਥੋਂ ਹਲੇ ਸ਼੍ਰੀਨਗਰ ਹੈਗਾ ਆ 60 ਕਿਲੋਮੀਟਰ ਅਤੇ ਘੱਟੋ ਘੱਟ ਆਪਾਂ ਨੂੰ 1.5 ਘੰਟਾ ਲੱਗਣਾ ਆ ਅਤੇ ਮੌਸਮ ਬਹੁਤ ਹੀ ਵਧੀਆ ਹੋ ਚੁੱਕਾ ਆ। ਤੁਹਾਨੂੰ ਬਾਹਰਲਾ ਨਜ਼ਾਰਾ ਦਿਖਾਉਂਦੇ ਹਾਂ ਪਹਾੜਾਂ ਦਾ। ਸ਼ਾਮ ਦਾ ਟਾਈਮ ਆ, ਕੁਦਰਤ ਦੇਖੋ ਕਿੱਦਾਂ ਵਰਤਦੀ ਆ। ਜਿੱਦਾਂ ਜਿੱਦਾਂ ਆਪਾਂ ਉਚਾਈ ਵੱਲ ਵੱਧਦੇ ਹਾਂ ਉੱਦਾਂ ਉੱਦਾਂ ਦੇਖੋ ਆਸਮਾਨ ਐਨ ਸਾਫ ਹੋ ਰਿਹਾ ਆ ਅਤੇ ਇੱਥੇ ਜਿਹੜੇ ਪਹਾੜ ਆ ਉਹ ਥੋੜ੍ਹੇ ਪਥਰੀਲੇ ਆ, ਜਿੱਦਾਂ ਦੇਖ ਸਕਦੇ ਹਾਂ ਪੱਥਰ ਕਦੀ ਕਦੀ ਜਦੋਂ ਡਿੱਗਦੇ ਆ ਤਾਂ ਉਹਦੇ ਨਾਲ ਰੋਡ ਬਲੋਕ ਹੁੰਦੇ ਇੱਥੇ। ਅਤੇ ਆਪਾਂ ਚੱਲਦੇ ਅੱਗੇ ਨੂੰ ਅਤੇ ਬਲੋਗ ਨੂੰ ਐਂਡ ਤੱਕ ਦੇਖਿਓ, ਸਾਰੀ ਗੱਲਬਾਤ ਤੁਹਾਡੇ ਨਾਲ ਜਿੱਦੀ ਕਰਦੇ ਜਾਵਾਂਗੇ। ਰਸਤੇ 'ਚ ਬਹੁਤ ਕੁਛ ਹੁੰਦਾ ਦੇਖਣ ਵਾਲਾ ਪਰ ਆਪਾਂ ਸਾਰਾ ਕੁਛ ਇੱਕੋ ਬਲੋਗ ਦੇ ਵਿੱਚ 10 ਜਾਂ 15-20 ਮਿੰਟ ਦੇ ਬਲੋਗ ਦੇ ਵਿੱਚ ਨਹੀਂ ਪਾ ਸਕਦੇ। ਸੰਗਤ ਜੀ ਆਪਾਂ ਪਹੁੰਚ ਗਏ ਹਾਂ ਸ਼੍ਰੀਨਗਰ ਉੱਤਰਾਖੰਡ ਅਤੇ ਇੱਧਰ ਗੁਰਦੁਆਰਾ ਸਾਹਿਬ ਹੈ ਜੀ ਅਤੇ ਆਪਾਂ ਨਾਈਟ ਦੀ ਸਟੇ ਇੱਥੇ ਕਰਨੀ ਆ ਅਤੇ ਸਵੇਰੇ ਪਾਵਾਂਗੇ ਚੱਲੇ। ਅਤੇ ਹੁਣ ਆਪਾਂ ਪੁੱਛਦੇ ਹਾਂ ਰੂਮ ਦਾ, ਅੰਦਰ ਆਪਾਂ ਨੂੰ ਕਮਰਾ ਮਿਲ ਜਾਵੇ ਤਾਂ ਬਹੁਤ ਵਧੀਆ ਆ ਅਤੇ ਆਪਾਂ ਚੱਲਦੇ ਹਾਂ ਅੰਦਰ। ਲਓ ਜੀ ਫਾਈਨਲੀ ਆਪਾਂ ਪਹੁੰਚੇ ਆਪਣੇ ਰੂਮ 'ਚ ਅਤੇ ਸਤਵੀਰ ਸਿੰਘ ਹੈ ਡੈਗਰ। ਆਪਾਂ ਹੁਣ ਛਕਣਾ ਪਹਿਲਾਂ ਪ੍ਰਸ਼ਾਦਾ, ਫਿਰ ਧੋਵਾਂਗੇ ਧੋਵਾਂਗੇ ਠੀਕ ਹੈ। ਆਪਣੇ ਆਪ ਨੂੰ ਬਹੁਤ ਬੁਰੇ ਹਾਲ ਆ। ਵੀਰ ਹੁਣੀ ਕਹਿੰਦੇ ਸੇਵਾ ਆਪਾਂ ਕਰਨੀ, ਸਤਵੀਰ ਸਿੰਘ ਨਾਲ ਭਾਜੀ ਹੁਣੀ ਲੱਗੇ ਹੋਏ ਆ ਬਰਤਨਾਂ ਦੀ ਸੇਵਾ ਕਰਨ। ਆਪਾਂ ਆ ਗਏ ਹਾਂ ਪ੍ਰਸ਼ਾਦਾ ਛੱਕ ਕੇ ਰੂਮ 'ਚ ਅਤੇ ਹੁਣ ਆਪਾਂ ਕਰਨੀ ਵੀਡੀਓ ਐਡਿਟ ਅਤੇ ਤੁਸੀਂ ਸੋਵੋ ਆਰਾਮ ਨਾਲ ਜਾਂ ਵੀਡੀਓ ਦੇਖੋ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ। ਅਤੇ ਵੀਡੀਓ ਨੂੰ ਬੇਨਤੀ ਆ ਪੂਰੀ ਦੇਖਿਆ ਕਰੋ, ਬਹੁਤ ਮਿਹਨਤ ਨਾਲ ਵੀਡੀਓ ਬਣਾਈ ਦੀ ਆ। ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।